शोले फिल्म का एक बड़ा फेमस डायलॉग है जिस दे विच डाकू गब्बर सिंह कहता है, यहाँ से 50-50 कोस दूर जब कोई बच्चा रोता है तो माँ उसे कहती है सो जा नहीं तो गब्बर सिंह आ जाएगा। असीं सारे ही पानी पीने हैं, पीण की लोड़ भी है। हर किसी का पानी पीण का आपो अपना तरीका है। कोई बोतल नूं मूँह ला के खड़े खड़े ही सारा पानी पी जांदा है ते कोई पानी बह के पीना पसंद करता है। तो कई लोगों का यह भी मनना है कि जे तुसीं बह के पानी पीण की बजाय खलो के पानी पियोगे तो उस नाल तुहाडे गोडे खराब हो सकते हैं, मोटापा पैदा हो सकता है, तो इत्थों तक कि तुहाडे गुरदे भी खराब हो सकते हैं। अज्ज दी इस वीडियो दे विच असीं इन्हां गल्लां दा विज्ञानिक विश्लेषण करके दुध का दुध और पानी का पानी करन दी कोशिश करांगे। सो जेकर तुसीं भी करदे हो पंजाबी मां बोली नूं प्यार तां मोर ला दिओ सबसक्राइब वाले बटन दे उपर। आ गया है टाइम अज्ज कढ़णे आ वहम। सो बिना किसी देरी तो शुरू करदे आ अज्ज दी इह वीडियो, लैट्स गो। वेलकम बैक दोस्तों। मैं कुछ दिन पहले एक फेसबुक पर सवाल पूछा सी कि खड़े होकर पानी पीने के की नुकसान हो सकते हैं, इस चीज़ के बारे की प्रचलित धारणा हन। बहुत सारे दोस्तों ने उसका जवाब दिता। अपना समा देने लिए बहुत बहुत धन्यवाद, क्योंकि उन्होंने योगदान तो बिना वीडियो बननी मुश्किल सी। पर मैं दसना चाहता कि उन्होंने जवाबों के एक जो जवाब से वह एक एग्जाम्पल लैके मैं वीडियो के अखीर तक कुछ समझाने की कोशिश करूँगा। सो वीडियो के नाल अखीर तक जरूर जुड़े रहो। सब तो पहले तो अभी यह जानने की कोशिश करते हैं कि जो अभी मूँह राही पानी पीने हैं तो वह किधर नूं जांदा, कित्थे जाके हजम हुंदा, कित्थे कित्थे पहुँचता है। तो सानूं इह गल पता लग गई तो असीं इस चीज़ का सौखे ही अंदाजा ला सकते हैं कि कीड़ी कीड़ी बीमारी खड़े होकर पानी पीने नाल हो सकती है या बह के पानी पीने नाल नहीं हो सकती। सो जो असीं मूँह राही पानी पीने हैं तो सब तो पहला साढ़े वो ईसोफेगस यानी कि खाने वाली नली दे विच जांदा है। तो यह नहीं हुंदा कि खाने वाली नली मतलब इदां बिल्कुल पाइप वांगू खुली पई तो सीधा पानी हो जाता तो सीधा थले डिग पैंदा जाके, इस तरह नहीं हुंदा। साडा जिहड़ा शरीर आ वह जीवंत हैगा। खाना भी जे असीं खाने मुर्गी खाने तो हौली हौली अंदर जाती है, पानी नूं भी वह कंट्रोल कर सकती किसी हद तक कि वह एकदम जाके थले ना डिगे। जिवें बहुत सारे लोगों का यह मनना है कि पानी जो खड़के पीने तो सीधा जाके वह थले वजदा ठा देने, सो इस तरह नहीं है। जो पानी खाने वाली नली के पेट की थैली जिन्हों स्टमक बोलते हैं तो उत्थे पहुँचता यह नहीं है भी उत्थे सीधा वह अंदर वजदा जाके। उन्होंने विचाले एक वॉल्व लग्या हुंदा जिन्हों स्पिंटर कह देंगे है ना, लोअर ईसोफेजियल स्पिंटर। नाम का कोई चक्कर नहीं है, बस ये वॉल्व याद रखो कि उत्थे एक वॉल्व पिया हुंदा है। सो जो वॉल्व खुलता तो पानी जिहड़ा हैगा वह खाने वाली नली तो पेट की थैली जाता है, उस तो बाद वह छोटी आंतड़ी स्मॉल इंटेस्टाइन जाता है, उस तो बाद वह लार्ज इंटेस्टाइन जाता है, तो जड़ा कुछ भी वेस्ट मटीरियल बचता वह बाहर निकल जाता है स्टूल राही। सो छोटी आंतड़ी तो वड्डी आंतड़ी के तो पेट के भी लगभग वो जी आले दुआले नाड़ियां पईयां हुंदियां ने वह पानी नूं खिंच लैंदियां हैगियां अपने वल जिन्नी साडे शरीर नूं लोड़ हुंदी है। सो नाड़ियां जिहड़ियां सारियां वह छोटी तो वड्डी आंतड़ी के आले दुआले पईयां वह उत्थों पानी नूं खिंच के लैके जांदियां साडे दिल तक। साडा जिहड़ा दिल हैगा तुहानूं पता है वी सारी बॉडी नूं जिहड़ा हैगा खून सप्लाई करता हैगा, तो खास जिहड़ी इक सप्लाई जिहड़ा दिल साडा करदा उह एओर्टा एक वड्डी नाड़ी हुंदी है। तुसीं सारे ने शायद सुणिया होणा कि दिल खब्बे पासे ना, दिल खब्बे पासे नहीं हुंदा, दिल साडा जिहड़ा हैगा बिल्कुल सेंटर च पिया हुंदा जिहड़ी नाड़ी राही मोटी नाड़ी राही ब्लड बाहर निकलदा एओर्टा बोलदे उहनूं, बहुत मोटी नाड़ी हुंदी है वो जी खब्बे पास निकलती, इस करके सब धड़कन जी खब्बे पास महसूस होंगी हैगी। सो वो जी नाड़ी की गल मैं ज़्यादा इस करके कर रहा भी वो नाड़ी ने अगे जा के किडनी गुरदे जे है उन्होंने ब्लड सप्लाई करना होंगे है, तो किडनी जी है उस कोई भी एक्सट्रा मटीरियल है वो जो साफ करती है तो यूरिन बनता है, यूरिन साढ़े शरीर के बाहर निकल जाता है। हुण तुसीं मैनूं दसो भी यह सारा जो मैं थोनों कहानी सुनाई है ये कितने गोडे आए हैं अजे तक, गोडे नहीं आए ना, तो फिर पानी खड़े होकर पीने के गोडिया के असर किवें पै सकता है। गोडिया की ग्रीस खत्म होने या खराब होने का जो कारण ने वो होर ने, मैं डिस्क्रिप्शन के एक लिंक दिता हुआ वो पढ़ सकते हो। नवनीत नाल एक मैं वीडियो की सी भी की तुहाडे जोड़ों के दर्द होंदा वो जाके देख लो, वो भी तुहानू समझ आ जाएगी। अगली गल जी है भी किडनी खराब हो जाती है पानी खड़े होकर पीण के नाल, हुण आपां इह गल नूं समझिए भी चाहे तुसीं खड़े होकर पानी पी रहे हो चाहे बैठ के पी रहे हैगे, सिर्फ तो सिर्फ तुहाडा जिहड़ा कह लो गोडे का जोड़ है उत्ते एक बैंड पैंदा, जिहड़ा हिप का जोड़ा उत्ते एक बैंड पैंदा, बैंड नहीं पैंदा ना, होर तो कोई उच्च हो नहीं है। यह तो नहीं है भी साडे पेट के अंदर जिहड़े ऑर्गनस पए ने जिहड़े अंग पए ने भी किडनी तां चढ़ जांदी है फेफड़े थले हो जाए, इदां दा कुछ नहीं होण लग्गिया। सो जिहड़ा अंदर प्रोसैस चलना वह तो इक्को जिहा ही हैगा, तो किडनी जिहड़ी है खराब हुंदी है घट्ट पानी पीण करके। जे तुसीं बहुत ज़्यादा घट्ट पानी पीते रहोगे थोड़े हौली पथरियां बनन लग जाणियां, पथरियां जिहड़ियां हैगियां तंग करनगियां तुहाडी किडनी नूं। सो वो जिहड़ी हैगी आ ट्रॉमा जिहनूं बोलदे आ मैडिकल लैंग्वेज विच वो प्रोड्यूस करदे आ, उहदे नाल जे उह लगातार बहुत साल चलता रहे तां जाके कितें किडनी खराब हो सकदी है, अदरवाइज़ उहदा कोई भी संबंध नहीं हैगा खड़े जां बह के पानी पीण दे नाल। हुण तीसरी गल आ जांदी है भी मोटापा पैदा करदा, जे खड़े होकर पानी पियोगे तो मोटापा होगा।
ਵੀ ਦੇਖੋ ਆਹ ਸਾਰੇ ਦਾ ਸਾਰਾ ਜਿਹੜਾ ਚੈਨਲ ਹੈਗਾ ਨਾ ਇਹ ਮੋਟਾਪਾ ਘਟਾਉਣ ਦੇ ਉੱਪਰ ਬਣਾਈਆਂ ਹੋਈਆਂ ਵੀਡੀਓਜ਼ ਦੇ ਨਾਲ ਭਰਿਆ ਪਿਆ, ਜਾ ਕੇ ਚੈੱਕ ਕਰ ਲਓ ਬੜੀਆਂ ਸਾਰੀਆਂ ਵੀਡੀਓਜ਼ ਨੇ ਜਿਨ੍ਹਾਂ ਨੂੰ ਫੋਲੋ ਕਰਕੇ, ਜਿਨ੍ਹਾਂ ਦੇ ਡਿਸਕ੍ਰਿਪਸ਼ਨ ਵਿੱਚ ਜਿਹੜੇ ਡਾਇਟ ਪਲਾਨ ਦਿੱਤੇ ਹੋਏ ਨੇ ਤੁਸੀਂ ਮੋਟਾਪਾ ਘਟਾ ਸਕਦੇ ਹੋ। ਅਤੇ ਮੋਟਾਪਾ ਮੈਂ ਦੱਸਿਆ ਉਹਦੇ ਵਧਣ ਦੇ ਸਿਰਫ ਕਾਰਨ ਹੀ ਦੋ ਨੇ, ਤੁਸੀਂ ਲੋੜ ਨਾਲੋਂ ਜ਼ਿਆਦਾ ਊਰਜਾ ਲੈ ਰਹੇ ਹੋ, ਜਿਹੜੀ ਜ਼ਿਆਦਾ ਊਰਜਾ ਚਰਬੀ 'ਚ ਬਦਲ ਜਾਂਦੀ ਹੈ, ਸਾਡੇ ਪੇਟ 'ਚ ਜਮ੍ਹਾਂ ਹੋ ਜਾਂਦੀ ਹੈ, ਸਾਡੇ ਹੋਰ ਅੰਗਾਂ ਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ, ਮੋਟਾਪਾ ਹੋ ਜਾਂਦਾ ਹੈਗਾ। ਅਤੇ ਲੋੜ ਨਾਲੋਂ ਘੱਟ ਪ੍ਰੋਟੀਨ ਖਾਣਾ, ਜੇ ਬਹੁਤ ਜ਼ਿਆਦਾ ਪ੍ਰੋਟੀਨ ਘੱਟ ਖਾਓਗੇ ਤੁਹਾਨੂੰ ਫਾਲਤੂ ਜਾਂਦੀ ਭੁੱਖ ਲੱਗੇਗੀ, ਮੈਟਾਬੋਲਿਜ਼ਮ ਡਾਊਨ ਹੋਊਗਾ, ਸੋ ਇਸ ਕਰਕੇ ਜਿਹੜਾ ਹੈਗਾ ਤੁਹਾਡਾ ਮਸਲ ਮਾਸ ਵੀ ਘੱਟ ਜੂਗਾ ਅਤੇ ਮੋਟਾਪਾ ਵਧੂਗਾ। ਹਾਂ ਠੀਕ ਹੈ, ਜੇ ਪਾਣੀ ਤੁਸੀਂ ਵੱਧ ਪੀਓਗੇ ਤਾਂ ਚੰਗੀ ਗੱਲ ਹੈਗੀ, ਤੁਹਾਨੂੰ ਫਾਲਤੂ ਜਾਂਦੀ ਭੁੱਖ ਘੱਟ ਲੱਗੇਗੀ ਤਾਂ ਉਹਦੇ ਨਾਲ ਜਿਹੜਾ ਹੈਗਾ ਮੋਟਾਪਾ ਘੱਟ ਸਕਦਾ ਹੈਗਾ, ਪਰ ਖੜ੍ਹੇ ਹੋ ਕੇ ਜਾਂ ਬਹਿ ਕੇ ਪਾਣੀ ਪੀਣ ਨਾਲ ਇਸ ਚੀਜ਼ ਦਾ ਕੋਈ ਸੰਬੰਧ ਨਹੀਂ ਹੈਗਾ। ਅਗਲੀ ਗੱਲ ਮੈਂ ਚਲੋ ਠੀਕ ਹੈ, ਤੁਸੀਂ ਸਲਾਦ ਦੇ ਸਹੀ ਮਾਤਰਾ ਦੇ ਵਿੱਚ ਖਾਓਗੇ ਤਾਂ ਵੀ ਤੁਹਾਡਾ ਮੋਟਾਪਾ ਘੱਟ ਸਕਦਾ, ਪਰ ਤੁਸੀਂ ਮਤਲਬ ਕਿਹੜੀ ਪੋਜੀਸ਼ਨ 'ਚ ਪਾਣੀ ਪੀ ਰਹੇ ਹੋ, ਖੜ੍ਹ ਕੇ ਬਹਿ ਕੇ ਪੁੱਠੇ ਹੋ ਕੇ ਪੁੱਠਾ ਲੰਘ ਕੇ, ਇਸ ਚੀਜ਼ ਨਾਲ ਮੋਟਾਪੇ ਦਾ ਕੋਈ ਸੰਬੰਧ ਨਹੀਂ ਹੈਗਾ। ਹੁਣ ਕਈ ਲੋਕ ਇਹ ਵੀ ਕਹਿਣਗੇ ਨਾ ਵੀ ਜੱਠ ਰੱਗ ਨਹੀਂ ਹੁੰਦੀ ਹੈ ਜੀ, ਵੀ ਮਤਲਬ ਜਦੋਂ ਤੁਸੀਂ ਖਾਣਾ ਖਾ ਰਹੇ ਹੋ ਤਾਂ ਅੰਦਰ ਅੱਗ ਮੱਚ ਰਹੀ ਹੁੰਦੀ ਹੈ ਸਰੀਰ ਦੇ, ਅਤੇ ਜੇ ਤੁਸੀਂ ਪਾਣੀ ਪੀ ਲਓਗੇ ਉਹਦੇ ਤੋਂ ਅੱਗ ਬੁਝ ਜੂਗੀ। ਬਈ ਉਹ ਜਿਹੜੀ ਅੱਗ ਹੈਗੀ ਹੈ ਨਾ ਉਹ ਐਕਚੁਅਲ ਅੱਗ ਨਹੀਂ ਹੁੰਦੀ ਹੈਗੀ, ਵੀ ਜੇ ਤੁਸੀਂ ਅੱਗ ਮੱਚੀ ਹੋਈ ਹੈ ਲੱਕੜਾਂ ਤੁਸੀਂ ਪਾਣੀ ਪਾਤਾ ਤਾਂ ਉਹ ਬੁਝੂਗੀ। ਉਹ ਹਾਈਡਰੋਕਲੋਰਿਕ ਐਸਿਡ ਹੈਗਾ ਜਿਹੜਾ ਕਿ ਖਾਣੇ ਨੂੰ ਗਲਾਉਣ ਦੀ ਕੋਸ਼ਿਸ਼ ਕਰ ਰਿਹਾ, ਅਤੇ ਜਿੰਨੀ ਉਸ ਚੀਜ਼ ਦੀ ਐਸਿਡਿਟੀ ਹੁੰਦੀ ਹੈ ਨਾ ਉਹ ਆਮ ਪਾਣੀ ਪੀਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਪ੍ਰੂਵ ਹੋ ਚੁੱਕਿਆ ਹੈਗਾ ਕਿ ਤੁਸੀਂ ਪਾਣੀ ਭਾਵੇਂ ਖਾਣੇ ਤੋਂ ਪਹਿਲਾਂ ਪੀ ਲਓ, ਖਾਣੇ ਦੇ ਦੌਰਾਨ ਪੀ ਲਓ, ਖਾਣੇ ਬਾਅਦ 'ਚ ਪੀ ਲਓ, ਇਸ ਗੱਲ ਨਾਲ ਕੋਈ ਵੀ ਫਰਕ ਨਹੀਂ ਪੈਂਦਾ ਹੈਗਾ। ਸੋ ਇੱਦਾਂ ਦੇ ਵਹਿਮ ਜਿਹੜੇ ਹੈਗੇ ਨਾ ਇਹ ਆਪਦੇ ਦਿਮਾਗ ਦੇ ਵਿੱਚੋਂ ਕੱਢੋ, ਇਹਦੇ ਵਿੱਚ ਲਗਭਗ ਕੋਈ ਵੀ ਸੱਚਾਈ ਨਹੀਂ ਹੈਗੀ। ਤਾਂ ਹੁਣ ਅਸੀਂ ਗੱਲ ਕਰਦੇ ਹਾਂ ਵੀ ਜਿਹੜੀ ਇਹ ਗੱਲ ਹੈ, ਜਿਹੜੀ ਇਹ ਧਾਰਨਾ ਬਣੀ ਹੈ ਵੀ ਖੜ੍ਹੇ ਹੋ ਕੇ ਪਾਣੀ ਪੀਣਾ ਚਾਹੀਦਾ ਜਾਂ ਬਹਿ ਕੇ ਪੀਣਾ ਚਾਹੀਦਾ ਜਾਂ ਖੜ੍ਹੇ ਹੋ ਕੇ ਪਾਣੀ ਪੀਣ ਦੇ ਜਿਹੜੇ ਨੁਕਸਾਨ ਹੈਗੇ ਆ, ਇਹ ਆਈ ਕਿੱਥੋਂ ਹੈਗੀ ਹੈ, ਇਹਨੂੰ ਥੋੜ੍ਹੀ ਸਮਝਣ ਦੀ ਲੋੜ ਹੈ। ਇਹਦੇ ਵਿੱਚ ਕੁਛ ਸੱਚਾਈ ਹੈਗੀ ਹੈ ਪਰ ਉਹ ਐਡੀ ਖਾਸ ਨਹੀਂ ਹੈਗੀ ਵੀ ਅਸੀਂ ਆਪਦਾ ਸਾਰੇ ਦਾ ਸਾਰਾ ਜਿਹੜਾ ਪਾਣੀ ਪੀਣ ਦਾ ਢੰਗ ਹੀ ਉਹਦੇ ਕਰਕੇ ਬਦਲ ਲਈਏ। ਸੋ ਦੇਖੋ ਜਦੋਂ ਵੀ ਆਪਾਂ ਖਾਣਾ ਖਾਂਦੇ ਹਾਂ, ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਆਰਾਮ ਨਾਲ ਬਹਿ ਕੇ ਖਾਣਾ ਚਾਹੀਦਾ ਹੈਗਾ ਨਾ, ਬੁਰਕੇ ਤੋੜ ਕੇ ਖਾਣਾ ਚਾਹੀਦਾ, ਜਾਂ ਕਹਿ ਲਓਗੇ ਅਸੀਂ ਬਈ ਕੰਮ ਜੇ ਕਰਦੇ ਹੈਗੇ, ਕੋਈ ਜੋਬ ਕਰਦਾ ਹੈਗਾ ਜਾਂ ਕੋਈ ਦਿਹਾੜੀ ਕਰਦਾ ਹੈਗਾ, ਉਹ ਕਿਸ ਚੀਜ਼ ਨਹੀਂ ਕਰਦਾ ਹੈਗਾ, ਰੋਟੀ ਖਾਣ ਲਈ ਕਰਦਾ ਨਾ, ਪੇਟ ਭਰਨ ਲਈ ਕਰਦਾ। ਸੋ ਕਹਿਣ ਦਾ ਕੀ ਮਤਲਬ ਹੈ ਵੀ ਜੇ ਤੁਸੀਂ ਰੋਟੀ ਖਾਣੀ ਹੈ ਤਾਂ ਆਰਾਮ ਨਾਲ, ਠਰੰਮੇ ਨਾਲ, ਪੇਸ਼ੈਂਸ ਦੇ ਨਾਲ, ਪਿਆਰ ਨਾਲ ਬਹਿ ਕੇ ਖਾਣੀ ਚਾਹੀਦੀ, ਇਹ ਗੱਲ ਠੀਕ ਹੈਗੀ ਆ। ਉਹਦਾ ਸਾਇੰਟੀਫਿਕ ਕਾਰਨ ਇਹ ਵੀ ਹੈਗਾ ਵੀ ਜੇ ਤੁਸੀਂ ਕਾਹਲੀ ਕਾਹਲੀ ਦੇ ਵਿੱਚ ਬੁਰਕੇ ਆਪਦੇ ਮੂੰਹ ਦੇ ਵਿੱਚ ਪਾਓਗੇ ਤਾਂ ਹੋ ਸਕਦਾ ਵੀ ਉਹ ਖਾਣੇ ਵਾਲੀ ਨਲੀ ਦੇ ਵਿੱਚ ਨਹੀਂ, ਹੋ ਸਕਦਾ ਉਹ ਤੁਹਾਡੇ ਸਾਹ ਵਾਲੀ ਨਲੀ ਦੇ ਵਿੱਚ ਗਲਤੀ ਨਾਲ ਚੱਲ ਜਾਏ, ਫਿਰ ਤੁਹਾਨੂੰ ਹੱਥੋਂ ਆ ਜਾਂਦਾ, ਖਾਂਸੀ ਆਉਣੀ ਸ਼ੁਰੂ ਹੁੰਦੀ ਆ। ਖਾਂਸੀ ਜਿਹੜੀ ਸਾਡੀ ਉਹ ਬੋਡੀ ਪ੍ਰੋਡਿਊਸ ਕਰਦੀ ਹੈ ਵੀ ਕਿਤੇ ਉਹ ਸਾਹ ਵਾਲੀ ਨਲੀ ਦੇ ਵਿੱਚ ਬੁਰਕੇ ਨਾਲ ਚੱਲ ਜਾਏ, ਸਾਡਾ ਸਾਹ ਨਾ ਘੁੱਟਿਆ ਜਾਵੇ। ਸੋ ਗੱਲ ਸਿਰਫ ਇੰਨੀ ਕੀ ਹੈ, ਇਹਦੇ ਵਿੱਚ ਮੈਂ ਹੋਰ ਵੀ ਇੱਕ ਗੱਲ ਜੋੜਨਾ ਚਾਹੂੰਗਾ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਬਹਿ ਕੇ ਰੋਟੀ ਖਾ ਰਹੇ ਹੋ, ਵਿੱਚ ਤੁਸੀਂ ਗੱਲਾਂ ਕਰੀ ਜਾਂਦੇ ਹੋ, ਵਿੱਚ ਟੀਵੀ ਦੇਖੀ ਜਾਂਦੇ ਹੋ, ਵਿੱਚ ਫੋਨ ਚਲਾਈ ਜਾਂਦੇ ਹੋ, ਵਿੱਚ ਵੀਡੀਓਜ਼ ਦੇਖੀ ਜਾਂਦੇ ਹੋ, ਤਾਂ ਉਹਦੇ ਨਾਲ ਵੀ ਜਿਹੜਾ ਤੁਹਾਡਾ ਧਿਆਨ ਹੈ ਉਹ ਖਾਣੇ ਦੇ ਉੱਪਰ ਤਾਂ ਨਹੀਂ ਹੈਗਾ, ਸੋ ਬੁਰਕੀ ਤੁਹਾਡੇ ਟ੍ਰੇਕੀਆ ਦੇ ਵਿੱਚ ਯਾਨੀ ਕਿ ਸਾਹ ਵਾਲੀ ਨਲੀ ਦੇ ਵਿੱਚ ਜਾ ਸਕਦੀ ਹੈ। ਸੋ ਇਸ ਕਰਕੇ ਆਪਾਂ ਕਹਿੰਦੇ ਵੀ ਜੇ ਕੁਛ ਖਾਣਾ ਪੀਣਾ ਹੈਗਾ ਤਾਂ ਬਹਿ ਕੇ ਖਾਓ। ਹੁਣ ਮੈਂ ਖਾਣ ਦੀ ਗੱਲ ਕਰ ਰਿਹਾ, ਪੀਣ ਦੀ ਗੱਲ 'ਤੇ ਵੀ ਆਪਾਂ ਆ ਜਾਂਦੇ ਹਾਂ। ਇੱਕ ਹੋਰ ਮੈਂ ਇੱਥੇ ਪੁਆਇੰਟ ਜੋੜਨਾ ਚਾਹੂੰਗਾ ਵੀ ਜਦੋਂ ਵੀ ਤੁਸੀਂ ਰੋਟੀ ਖਾਂਦੇ ਹੋ ਨਾ, ਤੁਹਾਡਾ ਧਿਆਨ ਜਿਹੜਾ ਸਾਰਾ ਰੋਟੀ ਵੱਲ ਹੋਣਾ ਚਾਹੀਦਾ। ਤੁਹਾਡਾ ਜਿਹੜਾ ਦਿਮਾਗ ਹੈ, ਤੁਹਾਡੀਆਂ ਹੱਥਾਂ ਹੈਗੀਆਂ, ਉਹ ਖਾਣੇ ਵੱਲ ਨਜ਼ਰ ਰੱਖਣ, ਉਹਦੇ ਨਾਲ ਕੀ ਹੋਊਗਾ ਅੰਦਰੋਂ ਰਸਾਇਣ ਬਣਦੇ ਆ ਹੈ ਨਾ, ਤਾਂ ਜਿਹੜੇ ਕਿ ਉਹਨੂੰ ਹਜ਼ਮ ਕਰਨ ਦੇ ਵਿੱਚ ਸਹਾਈ ਹੁੰਦੇ ਆ। ਇੱਥੋਂ ਤੱਕ ਕਿ ਜਿਹੜਾ ਤੁਹਾਡਾ ਅਵਚੇਤਨ ਮਨ ਹੈ, ਜਿਹੜਾ ਤੁਹਾਡਾ ਸਬਕੌਨਸ਼ੀਅਸ ਮਾਇੰਡ ਹੈ, ਉਸ ਦੇ ਵਿੱਚ ਇਹ ਚੀਜ਼ ਰਜਿਸਟਰ ਹੁੰਦੀ ਹੈ ਵੀ ਤੁਸੀਂ ਕੁਛ ਖਾਂਦਾ ਹੈਗਾ, ਚੰਗਾ ਖਾਂਦਾ ਹੈਗਾ, ਤਾਂ ਉਹਦੇ ਕਰਕੇ ਜਿਹੜੀ ਤੁਹਾਡੀ ਭੁੱਖ ਹੈ ਨਾ ਉਹ ਤੁਹਾਨੂੰ ਘੱਟ ਮਹਿਸੂਸ ਹੋਏਗੀ। ਸੋ ਖਾਣਾ ਬਹਿ ਕੇ ਜ਼ਰੂਰ ਖਾਣਾ ਚਾਹੀਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਤੁਹਾਨੂੰ ਭੁੱਖ ਵੀ ਘੱਟ ਮਹਿਸੂਸ ਹੋਊਗੀ ਅਤੇ ਉਹਦਾ ਸਵਾਦ ਵੀ ਆਊਗਾ। ਹੁਣ ਆਪਾਂ ਪਾਣੀ ਦੇ ਆਉਂਦੇ ਹੈਗੇ ਵੀ ਉਹਦੇ ਨਾਲ ਕਿੰਨਾ ਕੁ ਫਰਕ ਹੈ। ਦੇਖੋ ਜੇ ਤੁਸੀਂ ਬਹਿ ਕੇ ਪਾਣੀ ਪੀਂਦੇ ਹੋ ਤਾਂ ਤੁਸੀਂ ਆਪਣੀ ਧੌਣ ਹਾਈਪਰ ਐਕਸਟੈਂਡ ਕਰਦੇ ਹੈਗੇ ਹੋ, ਤਾਂ ਚਾਂਸਿਸ ਹੈਗੇ ਆ ਕਿ ਜਿਹੜਾ ਤੁਹਾਡਾ ਪਾਣੀ ਤੁਸੀਂ ਪੀ ਰਹੇ ਹੋ ਵੀ ਹੋ ਸਕਦਾ ਤੁਹਾਡੀ ਵਿੰਡ ਪਾਈਪ ਦੇ ਵਿੱਚ ਚੱਲ ਜੇ। ਪਰ ਤੁਸੀਂ ਦੇਖਦੇ ਨੇ ਵੀ ਜਿਹੜੇ ਪਲੇਅਰ ਹੁੰਦੇ ਨੇ ਉਹ ਖੜ੍ਹੇ ਖੜ੍ਹੇ ਆਰਾਮ ਨਾਲ ਬੋਤਲ ਮੂੰਹ ਨੂੰ ਲਾ ਕੇ ਪਾਣੀ ਪੀ ਲੈਂਦੇ ਹੈਗੇ ਆ, ਉਹਨਾਂ ਦੇ ਗੋਡੇ ਕਿੰਨੇ ਘੱਸਦੇ ਆ, ਮਤਲਬ ਵੀ ਸੋਚਣ ਵਾਲੀ ਗੱਲ ਹੈਗੀ ਆ। ਜਾਨਵਰ ਵੀ ਹਾਲਾਂਕਿ ਖੜ੍ਹੇ ਹੋ ਕੇ ਪਾਣੀ ਪੀਂਦੇ ਹੈਗੇ ਆ, ਬਿਲਕੁਲ ਸਹੀ ਗੱਲ ਆ, ਪਰ ਚਲੋ ਕੰਪੈਰੀਜ਼ਨ ਜਿਹੜਾ ਹੈਗਾ ਸਟੈਂਡਰਡਾਈਜ਼ਡ ਕਰਨ ਲਈ ਸਾਨੂੰ ਇਨਸਾਨਾਂ ਦੇ ਨਾਲ ਹੀ ਕੰਪੇਅਰ ਕਰਨਾ ਪਏਗਾ। ਜਾਨਵਰਾਂ ਦੇ ਵਿੱਚ ਹੋਰ ਬਹੁਤ ਚੀਜ਼ਾਂ ਨੇ ਜੋ ਸਾਡੇ ਤੋਂ ਵੱਖਰੀਆਂ ਨੇ। ਸੋ ਕਹਿਣ ਦਾ ਮਤਲਬ ਹੈ ਵੀ ਹੋ ਸਕਦਾ ਜੇ ਤੁਸੀਂ ਬਹੁਤ ਜ਼ਿਆਦਾ ਧੌਣ ਐਕਸਟੈਂਡ ਕਰਕੇ ਤਾਂ ਨੂੰ ਲਾ ਕੇ ਹੈ ਨਾ, ਜਿਵੇਂ ਮਸ਼ਹੂਰੀਆਂ ਦੇ ਵਿੱਚੋਂ ਕੋਲਡ ਡਰਿੰਕ ਪੀਂਦੇ ਹੁੰਦੇ ਉੱਪਰ ਮੂੰਹ ਕਰਕੇ, ਉਵੇਂ ਵੀ ਉਹ ਤਾਂ ਹੋ ਸਕਦਾ ਵੀ ਤੁਹਾਡਾ ਜਿਹੜਾ ਉਹ ਥੋੜ੍ਹਾ ਜਿਹਾ ਪਾਣੀ ਹੈਗਾ ਉਹ ਤੁਹਾਡੇ ਟ੍ਰੇਕੀਆ ਦੇ ਵਿੱਚ ਚੱਲ ਜੇ, ਤਾਂ ਉਹਦੇ ਕਰਕੇ ਹੱਥੋਂ ਆ ਸਕਦਾ, ਦਿੱਕਤ ਆ ਸਕਦੀ ਹੈਗੀ ਹੈ। ਪਰ ਮੈਂ ਉਹੀ ਗੱਲ ਕਰ ਰਿਹਾ ਵੀ ਜੇ ਤੁਹਾਨੂੰ ਇਸ ਚੀਜ਼ ਦੀ ਪ੍ਰੈਕਟਿਸ ਹੋ ਜਾਂਦੀ ਹੈ, ਖਾਸ ਕਰਕੇ ਮੈਂ ਅਡਲਟਸ ਦੀ ਗੱਲ ਕਰ ਰਿਹਾ ਜਿਹੜੇ ਵਿਅਸਕ ਹੈਗੇ ਆ, ਉਹਨਾਂ ਨੂੰ ਕੋਈ ਬਹੁਤੀ ਦਿੱਕਤ ਨਹੀਂ ਆਉਂਦੀ।
ਤੇ ਉਹਨੂੰ ਇਸ ਤਰ੍ਹਾਂ ਦੀਆਂ ਬਿਮਾਰੀਆਂ ਦੇ ਨਾਲ ਜੋੜ ਰਹੇ ਹੈਗੇ ਆ ਜਿਨ੍ਹਾਂ ਦਾ ਖੜ੍ਹੇ ਹੋ ਕੇ ਪਾਣੀ ਪੀਣ ਦੇ ਨਾਲ ਕੋਈ ਸੰਬੰਧ ਨਹੀਂ ਹੈ। ਨਾ ਤਾਂ ਤੁਹਾਡੇ ਉਹਨਾਂ ਗੋਡੇ ਖਰਾਬ ਹੋਣੇ ਹੈਗੇ ਆ, ਗੋਡੇ ਖਰਾਬ ਹੁੰਦੇ ਆ ਅਸਲ ਦੇ ਵਿੱਚ ਓਵਰ ਵੇਟ ਦੇ ਨਾਲ, ਜੇ ਤੁਹਾਡੇ ਗੋਡੇ ਘਸ ਰਹੇ ਹਨ ਜਾਂ ਤਾਂ ਤੁਹਾਡੇ ਲੱਤਾਂ ਦੀਆਂ ਮਾਸਪੇਸ਼ੀਆਂ ਕਮਜ਼ੋਰ ਨੇ ਜਾਂ ਤੁਹਾਡਾ ਵੇਟ ਬਹੁਤ ਜ਼ਿਆਦਾ ਜਿਸ ਕਰਕੇ ਤੁਹਾਡੇ ਗੋਡੇ ਦੀਆਂ ਜਿਹੜੀਆਂ ਹੱਡੀਆਂ ਹੈਗੀਆਂ ਆਪਸ ਦੇ ਵਿੱਚ ਰਗੜਦੀਆਂ ਹੈਗੀਆਂ, ਕਾਰਟਿਲੇਜ ਉਹਨਾਂ ਦਾ ਘਸ ਜਾਂਦਾ ਹੈਗਾ, ਜਿਹੜੀਆਂ ਕੁਰਸੀਆਂ ਹੁੰਦੀਆਂ ਉਹਨਾਂ ਦੇ ਪੈਰਾਂ ਦੇ ਕੈਪ ਚੜੇ ਹੁੰਦੇ ਜੋ ਘਸ ਜਾਂ ਚੀਚੀ ਕਰਦੀ ਹੈ ਨਾ, ਉੱਦਾਂ ਤੁਹਾਡੇ ਗੋਡੇ ਚੀਚੀ ਕਰਦੇ ਆ। ਮੈਂ ਦੱਸਿਆ ਕਿ ਡਿਸਕ੍ਰਿਪਸ਼ਨ ਦੇ ਵਿੱਚ ਨਾ ਇੱਕ ਮੈਂ PDF ਪਾਈ ਹੈ, ਉਹ ਤੁਸੀਂ ਪੜ੍ਹ ਸਕਦੇ ਹੋ, ਪੂਰੇ ਦਾ ਪੂਰਾ ਇੱਕ ਆਰਟੀਕਲ ਹੈਗਾ ਜਿਹੜਾ ਕਿ ਮੈਂ ਗੋਡਿਆਂ ਦੀ ਗਰੀਸ ਖਤਮ ਹੋਣ ਦੀ ਸਮੱਸਿਆ ਦੇ ਉੱਪਰ ਲਿਖਿਆ ਹੋਇਆ, ਤੁਹਾਨੂੰ ਪੂਰੀ ਸਮਝ ਆ ਜਾਊਗੀ ਵੀ ਗੋਡਿਆਂ ਦੀ ਗਰੀਸ ਕਿਉਂ ਘਸਦੀ ਹੈਗੀ ਆ। ਸੋ ਕਿਡਨੀ ਖਰਾਬ ਹੋਣਾ ਵੀ ਮੈਂ ਕਾਰਨ ਦੱਸਿਆ, ਜੋ ਪਾਣੀ ਸਹੀ ਮਾਤਰਾ ਦੇ ਵਿੱਚ ਨਹੀਂ ਪੀਓਗੇ ਜਾਂ ਹੋਰ ਬਹੁਤ ਸਾਰੇ ਕਾਰਨ ਹੋ ਸਕਦੇ ਆ, ਹੈਵੀ ਮੈਟਲ ਜੇ ਤੁਹਾਡੇ ਖਾਣੇ ਦੇ ਵਿੱਚ ਇਸ ਕਿਸੇ ਸਪਲੀਮੈਂਟ 'ਚ ਆ ਰਹੇ ਹੈਗੇ ਆ, ਤਾਂ ਉਹਦੇ ਕਰਕੇ ਕਿਡਨੀ ਖਰਾਬ ਹੋ ਸਕਦੀ। ਉਹਦੇ ਆਪਾਂ ਡਿਟੇਲ 'ਚ ਨਹੀਂ ਜਾਂਦੇ ਹੈਗੇ, ਅਤੇ ਮੋਟਾਪੇ ਦਾ ਮੈਂ ਪਹਿਲਾਂ ਹੀ ਦੱਸ ਚੁੱਕਿਆ, ਉਹਦੇ ਹਾਲਤ ਤਾਂ ਬਹੁਤ ਹੈਗੇ। ਕਿਤਾਬ ਆਪਣੀ ਆ ਚੁੱਕੀ ਹੈ ਮੋਟਾਪੇ ਤੋਂ ਮੁਕਤੀ 2023, ਜੇ ਤੁਸੀਂ ਨਹੀਂ ਪੜ੍ਹੀ ਹੈਗੀ ਜ਼ਰੂਰ ਪੜ੍ਹਿਓ। ਇਹ 'ਚ ਖਾਸ ਜਿਹੜਾ ਫਰਕ ਹੈਗਾ ਉਹ ਇਹ ਹੈ ਕਿ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਕਿ ਡਾਇਟ ਦੇ ਨਾਲ ਪ੍ਰੀਵੈਂਟ ਕੀਤੀਆਂ ਜਾ ਸਕਦੀਆਂ ਜਾਂ ਕੰਟਰੋਲ ਵੀ ਕੀਤੀਆਂ ਜਾ ਸਕਦੀਆਂ, ਉਹਦਾ ਐਕਸਟਰਾ 20 ਪੇਜ ਮੈਂ ਇਸ ਦੇ ਵਿੱਚ ਐਡ ਕੀਤੇ ਨੇ, ਅਤੇ ਬਹੁਤ ਸਾਰੀਆਂ ਬਿਮਾਰੀਆਂ ਨਾਲ ਜੁੜੇ ਜਿਹੜੇ ਖੁਰਾਕ ਦੇ ਵਹਿਮ ਭਰਮ ਨੇ ਤੁਹਾਡੇ ਉਹ ਵੀ ਨਿਕਲ ਜਾਣਗੇ। ਅਤੇ ਹੁਣ ਮੈਂ ਉਹ ਐਗਜ਼ਾਮਪਲ ਲੈਣਾ ਚਾਹੁੰਦਾ ਜਿਹੜੀ ਮੈਂ ਸਟਾਰਟਿੰਗ 'ਚ ਗੱਲ ਕੀਤੀ ਸੀ ਫੇਸਬੁੱਕ ਦੇ ਕਮੈਂਟ ਵਾਲੀ, ਅਤੇ ਮੇਰੇ ਸ਼ੁਭਚਿੰਤਕ ਨੇ ਬਹੁਤ ਚਰਨ ਦਾ ਕੱਕੜ ਸਾਹਿਬ, ਉਹ ਕਹਿੰਦੇ ਮੇਰੇ ਵਾਈਫ ਮੈਨੂੰ ਕਹਿੰਦੇ ਹੁੰਦੇ ਵੀ ਖੜ੍ਹੇ ਹੋ ਕੇ ਪਾਣੀ ਨਾ ਪੀਓ, ਕਿ ਉਹਦੇ ਨਾਲ ਤੁਹਾਡੇ ਗੋਡਿਆਂ 'ਚ ਦਿੱਕਤ ਆ ਜੂਗੀ। ਕਹਿੰਦੇ ਪਿੱਛੇ ਜੇ ਮੈਨੂੰ ਡੇਂਗੂ ਹੋ ਗਿਆ ਤਾਂ ਉਹਦੇ ਨਾਲ ਮੇਰੇ ਪਲੇਨਟ ਘੱਟ ਗਏ, ਉਹਨੂੰ ਗੋਡਿਆਂ 'ਚ ਦਰਦ ਹੁੰਦੀ ਹੈ, ਅਤੇ ਮੇਰੇ ਵਾਈਫ ਕਹਿੰਦੇ ਮੈਂ ਦੇਖਿਆ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਤੁਸੀਂ ਜਿਹੜਾ ਹੈਗਾ ਬਹਿੰਗੇ ਪਾਣੀ ਪੀਆ ਕਰੋ, ਅਤੇ ਉਹਦੇ ਕਰਕੇ ਤੁਹਾਡੇ ਗੋਡਿਆਂ ਦੇ ਵਿੱਚ ਦਿੱਕਤ ਆਈ ਹੈ। ਮੇਰੀ ਕਿਸ ਚੀਜ਼ ਦੀ ਹੋਰ ਥਿਊਰੀ ਹੈਗੀ ਆ, ਮੈਂ ਤਾਂ ਵੀ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ ਤੁਸੀਂ ਜੇ ਰੋਟੀ ਖਾਓਗੇ ਨਾ, ਖਾਣਾ ਖਾਓਗੇ, ਤਾਂ ਤੁਸੀਂ ਉਹਦੇ ਨਾਲ ਬੁੱਢੇ ਹੋ ਰਹੇ ਹੋ। ਸਾਰੇ ਜਣੇ ਤੁਸੀਂ ਖਾਣਾ ਖਾਂਦੇ ਹੋ, ਸਾਰਿਆਂ ਦੀ ਤੁਹਾਡੀ ਉਮਰ ਵੱਧ ਰਹੀ ਹੈ, ਸਾਰੇ ਤੁਸੀਂ ਬਜ਼ੁਰਗ ਹੁੰਦੇ ਜਾ ਰਹੇ ਹੋ। ਕੀ ਮੇਰੀ ਗੱਲ ਸਹੀ ਹੈਗੀ ਹੈ ਕਿ ਨਹੀਂ ਹੈਗੀ? ਲੌਜੀਕਲੀ ਸੋਚਣ ਨੂੰ ਇਹ ਗੱਲ ਸਹੀ ਲੱਗਦੀ ਹੈਗੀ ਹੈ, ਠੀਕ ਹੈ, ਪਰ ਜ਼ਰੂਰੀ ਨਹੀਂ ਹੈ ਵੀ ਜਿਹੜੀ ਚੀਜ਼ ਲੌਜੀਕਲ ਜਾਪਦੀ ਹੋਵੇ ਉਹ ਸਾਇੰਟੀਫਿਕਲੀ ਕਰੈਕਟ ਵੀ ਹੋਵੇ। ਕਨਫਾਊਂਡਿੰਗ ਫੈਕਟਰ, ਮੈਂ ਪਹਿਲਾਂ ਵੀ ਕਈ ਵੀਡੀਓਜ਼ ਦੇ ਵਿੱਚ ਸਮਝਾਇਆ ਹੈਗਾ, ਇੱਕ ਗਰਮ ਪਾਣੀ ਦੇ ਗੱਪ ਵੀਡੀਓ ਹੈਗੀ ਹੈ, ਉਹ ਸਾਰਾ ਤੁਸੀਂ ਦਰਸ਼ਕ ਜਿਹੜੇ ਦੇਖ ਰਹੇ ਹੋ ਵੀਡੀਓ, ਤੁਸੀਂ ਗਰਮ ਪਾਣੀ ਦੀ ਗੱਲ ਤਾਂ ਕੀਤੀ ਨਹੀਂ ਡਾਕਟਰ ਸਾਹਿਬ, ਤੁਸੀਂ ਸੋਚ ਰਹੇ ਹੋਣਗੇ ਇੱਦਾਂ ਉਹ, ਪਰ ਉਹ ਵੀਡੀਓ ਮੈਂ ਪਹਿਲਾਂ ਹੀ ਕੀਤੀ ਹੋਈ ਹੈ, ਤੁਸੀਂ ਜਾ ਕੇ ਚੈਨਲ 'ਤੇ ਚੈੱਕਆਊਟ ਕਰ ਸਕਦੇ ਹੋ ਵੀ ਵੀਡੀਓ। ਤੁਹਾਡੇ 'ਚ ਬਹੁਤ ਸਾਰੇ ਦਰਸ਼ਕ ਇਹੋ ਜਿਹੇ ਹੋ ਸਕਦੇ ਜਿਹੜੇ ਕਹਿਣ ਕਿ ਦੇਖੋ ਜੀ ਸਾਡੇ ਗੋਡੇ ਕਿਸੇ, ਅਤੇ ਅਸੀਂ ਨਾ ਖੜਕੇ ਪਾਣੀ ਪੀਤਾ ਸੀਗਾ, ਤੁਹਾਨੂੰ 2-3 ਵਾਰੀ ਯਾਦ ਆ ਜਾਣਾ ਹੈਗਾ। ਮੰਨ ਲਓ ਇੱਕ ਬੰਦੇ ਨੂੰ ਮੋਟਾਪਾ ਵੀ ਹੈਗਾ ਅਤੇ ਉਹ ਖੜ੍ਹਾ ਹੋ ਕੇ ਪਾਣੀ ਵੀ ਪੀਂਦਾ, ਉਹ ਸਾਨੂੰ 10 ਵਾਰੀ ਪੀ ਲਿਓ, 20 ਵਾਰੀ ਪੀ ਲਿਓ ਵੀ ਜ਼ਿੰਦਗੀ ਦੇ ਵਿੱਚ, ਪਰ ਅਸੀਂ ਇਹ ਕਿਉਂ ਨਹੀਂ ਸਮਝ ਰਹੇ ਵੀ ਜਿਹੜਾ ਮੋਟਾਪਾ ਉਹਦਾ ਮੇਨ ਕਾਰਨ ਹੈਗਾ ਗੋਡਿਆਂ ਦੀ ਗਰੀਸ ਖਤਮ ਹੋਣ ਦਾ, ਉਹ ਅਸੀਂ ਧਿਆਨ ਹੀ ਨਹੀਂ ਦੇ ਰਹੇ ਉਸ ਚੀਜ਼ ਦੇ ਉੱਪਰ। ਸਾਡੇ ਦਿਮਾਗ 'ਚ ਕਿਸੇ ਨੇ ਵਹਿਮ ਪਾਤਾ ਵੀ ਪਾਣੀ ਜੇ ਖੜ੍ਹੇ ਹੋ ਕੇ ਪੀਂਦੇ ਹੋ ਤਾਂ ਉਹਦੇ ਨਾਲ ਤੁਹਾਡੇ ਗੋਡੇ ਖਰਾਬ ਹੋ ਗਏ, ਹੁਣ ਗੋਡੇ ਖਰਾਬ ਦੇ ਹੋਰ ਵੀ ਬਹੁਤ ਸਾਰੇ ਕਾਰਨ ਹੋ ਸਕਦੇ ਹੈਗੇ ਆ। ਕਈ ਲੋਕ ਨੇ ਜਿਹੜੇ ਗੋਡੇ ਮੋੜ ਕੇ ਸਾਰੇ ਕੰਮ ਕਰਦੇ ਹੈਗੇ ਆਪਣੇ, ਹੈ ਨਾ, ਸਾਇੰਸ ਇਹ ਕਹਿੰਦੀ ਹੈ, ਮੈਡੀਕਲ ਸਾਇੰਸ ਇਹ ਕਹਿੰਦੀ ਵੀ ਜੇ ਤੁਸੀਂ ਗੋਡਾ ਆਪਦਾ 90 ਡਿਗਰੀ ਤੋਂ ਵੱਧ ਮੋੜ ਕੇ ਰੱਖੋਗੇ ਤਾਂ ਉਹਦੇ ਨਾਲ ਚਾਂਸਿਸ ਨੇ ਵੀ ਤੁਹਾਡੇ ਜਿਹੜੇ ਗੋਡੇ ਦੇ ਗਰੀਸ ਆ ਉਹ ਘਟਣੀ ਸ਼ੁਰੂ ਹੋ ਜਾਂਦੀ, ਕਾਰਟਿਲੇਜ ਘਸਣਾ ਸ਼ੁਰੂ ਹੋ ਜਾਂਦਾ। ਸੋ ਜਿਹੜਾ ਸਾਡੇ ਧਿਆਨ ਦੇ ਵਿੱਚ ਹੈ ਕਾਰਨ ਉਹਨੂੰ ਤਾਂ ਅਸੀਂ ਮੰਨ ਲੈਂਦੇ ਵੀ ਆਹੀ ਕਾਰਨ ਹੈ, ਦੂਜੇ ਵੱਲ ਅਸੀਂ ਵੇਖਦੇ ਨਹੀਂ। ਸੋ ਇਹਨਾਂ ਨੂੰ ਕਨਫਾਊਂਡਿੰਗ ਫੈਕਟਰ ਬੋਲਦੇ ਹੈਗੇ ਆ। ਸੋ ਉਮੀਦ ਹੈ ਵੀ ਤੁਸੀਂ ਗੱਲ ਨੂੰ ਸਮਝ ਪਾ ਰਹੇ ਹੋਵੋਗੇ। ਜਿਹਨਾਂ ਹੁਣ ਮੇਰਾ ਲੌਜਿਕ ਸੀਗਾ ਉਹ ਕਿ ਬਈ ਤੁਸੀਂ ਖਾਣਾ ਖਾ ਰਹੇ ਹੋ ਇਸ ਕਰਕੇ ਬੁੱਢੇ ਹੋ ਰਹੇ ਹੋ, ਲੱਗਦਾ ਦੋਨੇ ਆਪਸ 'ਚ ਜੁੜਦੇ ਆ ਗੱਲ, ਹਾਂ ਵੀ ਅਸੀਂ ਰੋਟੀ ਖਾਂਦੇ ਜਾਂਦੇ ਹਾਂ ਤੁਸੀਂ ਬੁੱਢੇ ਹੁੰਦੇ ਜਾਂਦੇ ਹਾਂ, ਪਰ ਬਾਇਓਲੋਜੀਕਲ ਪਲੋਸੀਬਿਲਿਟੀ ਇੱਕ ਚੀਜ਼ ਹੁੰਦੀ ਆ ਵੀ ਬਾਇਓਲੋਜੀਕਲੀ ਇਹ ਗੱਲ ਸਹੀ ਨਹੀਂ ਹੈਗੀ। ਉਹ ਤਾਂ ਹੁਣ ਸਾਡੇ ਜੀਨਸ ਦੇ ਵਿੱਚ ਪ੍ਰੋਗਰਾਮਿੰਗ ਹੈਗੀ ਹੈ ਕਿ ਜਿਹਨੇ ਪੈਦਾ ਹੋਣਾ ਉਹਨੇ ਮਰਨਾ ਹੀ ਹੈਗਾ, ਠੀਕ ਹੈ। ਸੋ ਖਾਣਾ ਜੇ ਉਹ ਨਹੀਂ ਖਾਊਗਾ ਸਗੋਂ ਹੋਰ ਜਲਦੀ ਬੁੱਢਾ ਹੋਊਗਾ। ਸੋ ਮੈਨੂੰ ਲੱਗ ਰਿਹਾ ਕਿ ਬਹੁਤ ਸਾਰੇ ਵਹਿਮ, ਬਹੁਤ ਸਾਰੇ ਭਰਮ ਭੁਲੇਖੇ ਇਸ ਵੀਡੀਓ ਦੇ ਨਾਲ ਤੁਹਾਡੇ ਨਿਕਲੇ ਵੀ ਹੋਣਗੇ, ਅਤੇ ਜੇਕਰ ਤੁਹਾਡੇ ਵਿੱਚੋਂ ਕੋਈ ਮੋਟਾਪੇ ਦਾ ਸ਼ਿਕਾਰ ਹੈ, ਭਾਰ ਜ਼ਿਆਦਾ ਹੈ, ਪੇਟ ਬਾਹਰ ਹੈਗਾ, ਜਾਂ ਈਵਨ ਖੁਰਾਕ ਜਾਂ ਮੋਟਾਪੇ ਨਾਲ ਜੁੜੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਨੂੰ ਹੋ ਰਹੀਆਂ ਹੈਗੀਆਂ, ਡਾਇਬਟੀਜ਼ ਟਾਈਪ 2 ਹੈਗੀ ਹੈ ਜਾਂ ਅਨੀਮੀਆ ਵੀ ਹੈਗਾ, ਜਾਂ ਪ੍ਰੈਗਨੈਂਟ ਲੈਕਟੇਸ਼ਨ ਦੀ ਖੁਰਾਕ ਜਿਹੜੀ ਹੈਗੀ ਤੁਸੀਂ ਜਾਣਨਾ ਚਾਹੁੰਦੇ ਹੋ ਜਾਂ ਭਾਰ ਵਧਾਉਣਾ ਵੀ ਚਾਹੁੰਦੇ ਹੋ, ਤਾਂ ਮੋਟਾਪੇ ਤੋਂ ਮੁਕਤੀ 2023 ਅਪਡੇਟਡ ਬੁੱਕ ਅਵੇਲੇਬਲ ਹੈਗੀ ਹੈ, ਹੁੱਕ ਟੂ ਬੁੱਕ ਵੈਬਸਾਈਟ ਹੈ, ਤੁਸੀਂ ਉੱਥੋਂ ਔਨਲਾਈਨ ਬਾਏ ਵੀ ਕਰ ਸਕਦੇ, ਮੈਂ ਲਿੰਕ ਵੀ ਦੇ ਰਿਹਾ ਡਿਸਕ੍ਰਿਪਸ਼ਨ ਦੇ ਵਿੱਚ, ਅਤੇ ਨੰਬਰ ਦੇ ਰਿਹਾ ਰਵਿੰਦਰ ਜੀ ਹੋਰਾਂ ਦਾ, ਤੁਸੀਂ ਉਹਨਾਂ ਨੂੰ ਕਾਲ ਕਰਕੇ ਆਪਣੇ ਘਰ ਬੈਠੇ ਇਹ ਬੁੱਕ 300 ਰੁਪਏ ਦੀ ਮੰਗਾ ਵੀ ਸਕਦੇ ਹੋ। ਅਤੇ ਜੇਕਰ ਕੋਈ ਤੁਹਾਡੇ ਵਿੱਚੋਂ ਆਪਣੇ ਲਈ ਪਰਸਨਲਾਈਜ਼ਡ ਕਸਟਮਾਈਜ਼ਡ ਡਾਇਟ ਪਲਾਨ ਬਣਵਾਉਣਾ ਚਾਹੁੰਦਾ ਜਿਹੜਾ ਕਿ ਪੇਡ ਹੈ, ਤਾਂ ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਕਾਲ ਕਰ ਸਕਦੇ ਹੋ, ਵਟਸਐਪ ਨੰਬਰ ਹੈ, ਮੈਸੇਜ ਕਰ ਸਕਦੇ ਹੋ, ਦੂਸਰਾ ਨੰਬਰ ਉੱਤੇ ਕਾਲ ਕਰਕੇ ਪਤਾ ਕਰ ਸਕਦੇ ਹੋ ਆਪਣਾ ਹਾਈਟ, ਵੇਟ, ਏਜ, ਜੈਂਡਰ ਦੇ ਹਿਸਾਬ ਨਾਲ ਜਿਹੜਾ ਹੈਗਾ ਵੀ ਤੁਸੀਂ ਕਿਵੇਂ ਆਪਦੇ ਲਈ ਪਲਾਨ ਬਣਾ ਸਕਦੇ ਹੋ, ਉਹ ਜਾਣਕਾਰੀ ਕਿੰਨਾ ਖਰਚਾ ਹੋਏਗਾ ਜੋ ਵੀ ਹੈ, ਸਾਰਾ ਤੁਸੀਂ ਇਸ ਤੋਂ ਪੁੱਛ ਸਕਦੇ ਹੋ ਇਹਨਾਂ ਨੰਬਰ ਉਸ 'ਤੇ ਕਾਲ ਕਰਕੇ।